हाय गाइस, तो आज मैं अपने रूममेट के भाई को एयरपोर्ट से लेने जा रहा हूँ, सॉरी एयरपोर्ट से नहीं, होटल से लेने जा रहा हूँ। उसके क्वारंटीन पीरियड ख़त्म हो चुका है, तो उसको होटल से पिक करने के बाद आप वो दो जाने हैं, तो दोनों लोगों का एक्सपीरियंस बताएंगे कैसा रहा, पूरा डिटेल्ड उनसे क्वेश्चनिंग करेंगे कि कौन कौन सी चीज़ें हैं जो आपको लेकर आनी चाहिए इंडिया से। अगर आप अब आ रहे हैं कनाडा के लिए पढ़ने के लिए, तो आपको हर चीज़ के बारे में बताएंगे, जो जो भी आपको लेके आनी चाहिए, और कैसे उन्होंने क्वारंटीन होटल के लिए पे किया और कैसे घर ढूंढा, हर चीज़ में हेल्प करेंगे। देखते हैं आज की वीडियो, चलिए चलते हैं। मिलने जा रहे हैं कुलबीर और अनुज से। हम दोनों से पूछेंगे उनका क्वारंटीन का एक्सपीरियंस कैसा रहा, कौन कौन सी ऐसी चीज़ें थी जो वो बताना चाहेंगे उन स्टूडेंट्स को, उन लोगों को जो इंडिया से अभी आना आ रहे हैं या आना चाहते हैं, और उनको ऐसी कौन सी गलतियां हैं जो वो अवॉइड कर सकते हैं। मेरा कॉलेज कैनाडोर कॉलेज या मिसिसागा विच, ते मेरा इनटेक मई आ फ्रैश मई, ते मेरा वीज़ा आया सीगा 27 मार्च नू, ते उस तो बाद असी सारी प्लानिंग शुरू की थी। मेरा इनटेक हैगा सी सितंबर, ते कॉलेज सेम एदे वाला ही कैनेडोर कॉलेज मिसिसागा कैंपस, ते मेरा वीज़ा आया 12 मार्च नू, उस तो बाद सारी प्रोसेस चली पासपोर्ट स्टैंपिंग दी। और अनुष, अगर मैं गलत नहीं हूँ तो आप एक सेमेस्टर वहाँ से करके आए हैं। जी हाँ, मेरा एक सेमेस्टर कंप्लीट है, ते उस तो बाद मैनू ड्रॉप लेना पै गया कि मेरा हाले वीज़ा नहीं आया सी, ते मैनू कॉलेज ने कहा सी जां तां तू ड्रॉप ले ला, ते जां फिर तेनू फीस अपनी रिस्क ते पौनी पवेगी एक सेमेस्टर दी। ऐसी कौन कौन सी चीज़ें थी जो आप व्यूअर को बताना चाहेंगे, होटल बुक करने से लेके कौन कौन से ऐसे डॉक्यूमेंट हैं जो आपको दिल्ली में आप वीज़ा ऑफिसर्स आपको पूछते हैं, ये जो पूरा प्रोसेस था, इनमें से कौन कौन सी बहुत इंपॉर्टेंट चीज़ें आप जो व्यूअर को बताना चाहेंगे वो बताइए। सब तो पहला मैं गल करूँगा टिकट की, जदों भी ताडा वीज़ा आता वा टिकट करवाउण दी काहली ना करो, क्योंकि इंडिया विच पासपोर्ट प्रिंटिंग ते आपां मासा विश्वास नहीं कर सकते, कभी वो 20 तो 25 दिन लै लैंदी है, कभी एक वीक विच ही पासपोर्ट वापस आ जाता है। मेरा यो इशू होया सी, मेरी फ्लाइट तो एक दिन पहला मेरा पासपोर्ट वापस आया, वो भी ब्लू डार्ट के तरले कढ़ के मैनू मिलया सीगा, ते बाकी सानू प्रॉब्लम्स काफ़ी आईया वीज़ा विच, जिवें कि क्रैडिट कार्ड लभना सीगा होटल बुक करवाउण लई, उहदे बारे अनुष नू ज़्यादा पता है, वो वधिया एक्सप्लेन कर सकता। कि जे तुहाडे कोल क्रैडिट कार्ड नहीं हैगा तो फिर तुसीं फॉरेक्स कार्ड बनवा सकते जी अपने बैंक तो, जे तो तुसीं GIC पे की है जां जिथे भी तुहाडा अकाउंट हैगा है, फॉरेक्स कार्ड दे विच तुसीं अपने पैसे लोड करवा के उनकी करंसी चेंज हो जाती है, कैनेडियन डॉलर्स च आ जाते हैं, उहदे नाल भी तुसीं अपना होटल क्वारंटाइन बुक कर सकते जी। सब तो वड्डा इशू इंडियंस लई क्रैडिट कार्ड ही आउंदा है कि इंडियंस क्रैडिट कार्ड प्रैफर नहीं करते, तो फॉरेक्स कार्ड उहदा सोल्यूशन है। सो बहुत ही इंपॉर्टेंट चीज़ बताई है यहाँ अनुष और कुलबीर ने। कुलबीर ने ये बताया कि अपना जो आप पास टिकट है पासपोर्ट आने से पहले बिल्कुल मत बुक कराइए, क्योंकि कोविड की सिचुएशन में जो ये डिलीवरी कंपनीज हैं ब्लू डार्ट जैसी काफ़ी टाइम ले सकती हैं। तो वीज़ा ऑफिसर के पास ऐसे कौन कौन से सवाल थे, कौन कौन से डॉक्यूमेंट वो पूछते हैं, या फिर ऐसी कोई मिस्टेक आपसे हो गई हो जिसमें आप चाहें कि व्यूअर वो मिस्टेक रिपीट ना करे। सब तो पहला तो जे तुसीं दिल्ली एयरपोर्ट तो अपनी फ्लाइट बोर्ड करनी है, तो उत्थे मास्क का बहुत ज़्यादा ध्यान रखियो, तो साढ़े विचों अहीं 3 जने सी, तो साढ़े विचों 1 जने ने मास्क नहीं वेयर किया, मतलब वह नक तो थोड़ा थले आ गया सी, तो उन्हों उसे वेले ही टिकट कट दी गई 2000 की। फिर दूसरे नंबर पर गल आ जाती है कि वीज़ा ऑफिसर ने सानू मैनू दिक्कत आई इनू घट आई एदा, क्योंकि मेन टेक सी इन तो ज़्यादा क्वेश्चन नहीं किए गए, बट मैनू उन्हें पूछा कि तेरा ड्रॉप क्यों लिया तू, फिर मैं उन्होंने दस्या कि मैनू कॉलेज ने कहा सीगा कि तू ड्रॉप ले ला जे तेरा वीज़ा नहीं आया। उन्होंने बाद च मैनू इन्नी गल कही कि तू मैनू कॉलेज वालों दिखा तेरी कम्युनिकेशन की हुई उन्होंने नाल, फिर मौके पर मैनू मैं नहीं दिखा पाया उन्होंने कि मेल्स काफ़ी आउंदियां ने कॉलेज वालों, तो लभनी औखी हो जाती है,
ਅਤੇ ਮੇਰੀ ਸਲਾਹ ਇਹੀ ਹੋਊਗੀ ਕਿ ਤੁਸੀਂ ਜਿਹੜੀ ਵੀ ਤੁਹਾਡੀ ਰੀਸੈਂਟ ਕਮਿਊਨੀਕੇਸ਼ਨ ਹੈ ਕਾਲਜ ਨਾਲ ਉਹਦਾ ਸਕਰੀਨਸ਼ੋਟ ਲੈ ਕੇ ਰੱਖੋ ਜਾਂ ਮੇਲ ਦੇ ਵਿੱਚ ਉਹਨੂੰ ਇੰਪੋਰਟੈਂਸ ਦੇ ਵਿੱਚ ਪਾ ਕੇ ਰੱਖੋ ਜਾਂ ਹਾਰਡ ਕਾਪੀ ਕਰਵਾ ਲਓ ਉਹਦੀ। ਉਹ ਤੋਂ ਬਾਅਦ ਜਦੋਂ ਅਸੀਂ ਇਮੀਗ੍ਰੇਸ਼ਨ 'ਚ ਗਏ ਅਸੀਂ ਨਾ ਹੋਟਲ ਸ਼ੇਅਰ ਕੀਤਾ ਸੀਗਾ ਆਪਣਾ, ਅਸੀਂ ਦੋਵਾਂ ਨੇ ਇਕੱਠਿਆਂ ਰਹਿਣਾ ਸੀ ਸਾਰਾ 14 ਡੇ, ਅਤੇ ਉਹਨੇ ਪਹਿਲਾਂ ਜਾਂਦੇ ਸਾਨੂੰ ਕਹਿਤਾ ਵੀ ਸਾਰਾ ਕੁਝ ਸੈਪਰੇਟ ਕਰ ਲਓ, ਵੀ ਅਸੀਂ ਫਿਰ 2-3 ਜਿਹਨਾਂ ਨੂੰ ਆਖਿਆ ਵੀ ਸਾਰਾ ਕੁਝ ਸੈਪਰੇਟ ਇਨਕਲੂਡਿੰਗ 11 ਡੇ ਅਤੇ 3 ਡੇ ਸਾਰਾ ਕੁਝ ਕਰ ਲਈਏ, ਅਤੇ ਉਹ ਹੱਸ ਕੇ ਅਤੇ ਪਹਿਲਾਂ ਉੱਠ ਕੇ ਚੱਲ ਗਿਆ ਅਤੇ ਕਹਿੰਦਾ ਵੀ ਜਾਓ ਸਾਰਾ ਕੁਝ ਸੈਪਰੇਟ ਕਰਕੇ ਆਓ। ਤੁਸੀਂ ਪਲੀਜ਼ ਸੈਪਰੇਟ ਆਉਣ ਦਾ ਟਰਾਈ ਕਰਿਓ, ਕਿਸੇ ਨਾਲ ਵੀ ਸ਼ੇਅਰ ਕਰਨ ਬਾਰੇ ਨਾ ਹੀ ਸੋਚੋਗੇ ਤਾਂ ਚੰਗਾ ਰਹੂਗਾ, ਕਿਉਂਕਿ ਇਮੀਗ੍ਰੇਸ਼ਨ ਦੇ ਮਾਇੰਡ 'ਤੇ ਆ ਉਹ ਤੁਹਾਨੂੰ ਕੀ ਕਹਿੰਦਾ ਹੈ। ਜੇ ਤੁਸੀਂ ਰੀਅਲ ਭੈਣ ਭਰਾ ਜੇ ਜਾਂ ਰੀਅਲ ਦੋਵੇਂ ਭਰਾ ਜੇ ਜਾਂ ਤੁਹਾਡੇ ਮਦਰ ਫਾਦਰ 'ਚੋਂ ਕੋਈ ਤੁਹਾਡੇ ਨਾਲ ਆ ਰਿਹਾ ਹੈ ਫਿਰ ਕੋਈ ਦਿੱਕਤ ਨਹੀਂ ਹੈਗੀ, ਬਸ ਤੁਸੀਂ ਇੱਕ ਹਾਊਸ ਹੋਲਡ 'ਚੋਂ ਹੋਣੇ ਚਾਹੀਦੇ ਜੇ, ਅਤੇ ਫਿਰ ਤੁਸੀਂ ਸ਼ੇਅਰ ਕਰ ਸਕਦੇ ਜੇ, ਨਹੀਂ ਤਾਂ ਉਹਨਾਂ ਦੇ ਕੁਐਸਚਨ ਵੱਧ ਜਾਂਦੇ ਆ। ਕਹਿਣੇ ਕਾ ਮਤਲਬ ਇਹ ਹੈ ਕਿ ਜਿਤਨੀ ਵੀ ਕਮਿਊਨੀਕੇਸ਼ਨ ਆਪਕੀ ਹੋਤੀ ਹੈ ਕਾਲਜ ਸੇ ਜਾਂ CICA ਸੇ, ਉਸਕੀ ਹਾਰਡ ਕਾਪੀ ਪ੍ਰਿੰਟ ਕਰਕੇ ਰੱਖੇਂ, ਹਰ ਇੱਕ ਈਮੇਲ ਕੀ ਸਕਰੀਨਸ਼ੋਟ ਲੈ ਕੇ ਰੱਖੇਂ, ਤਾਂ ਕਿ ਜਬ ਵੀ ਵੀਜ਼ਾ ਆਫਿਸਰ ਆਪਸੇ ਪੁੱਛੇ ਤੋ ਆਪ ਉਸਕੋ ਵੋ ਆਨ ਦਾ ਸਪੋਟ ਪ੍ਰੇਜ਼ੈਂਟ ਕਰ ਸਕੇ। ਔਰ ਕੋਸ਼ਿਸ਼ ਕੀਜੀਏ ਇਨ ਦੋਨੋਂ ਲੋਗੋ ਨੇ ਆਪਣਾ ਜੋ ਹੋਟਲ ਕੁਆਰੰਟੀਨ ਥਾ ਸਭ ਟੁਗੈਦਰ ਕਰਵਾਇਆ ਥਾ, ਤੋ ਇਸ ਮੇ ਵੀਜ਼ਾ ਆਫਿਸਰ ਕੋ ਕਾਫੀ ਉਹਨੇ ਇਨ ਦੋਨੋਂ ਕੋ ਸਵਾਲ ਕੀਏ ਥੇ, ਲੇਕਿਨ ਯੇ ਲੋਗ ਲੱਕੀ ਨਿਕਲੇ। ਅਗਰ ਆਪ ਰੀਅਲ ਸਿਸਟਰ ਬ੍ਰਦਰ ਹੈ ਜਾਂ ਰੀਅਲ ਸਿਬਲਿੰਗਸ ਹੈ ਤੋ ਆਈਏ, ਨਹੀਂ ਤੋ ਕੋਸ਼ਿਸ਼ ਕੀਜੀਏ ਦੋਨੋਂ ਚੀਜ਼ੇ ਸੈਪਰੇਟ ਕਰਵਾਨੇ ਕੀ। ਆਪ ਵਿਊਅਰਸ ਕੋ ਬਤਾਨਾ ਚਾਹੇਂਗੇ ਕਿ ਕੈਸੇ ਆਪਨੇ ਯਹਾਂ ਆਨੇ ਸੇ ਪਹਿਲੇ ਹੀ ਆਪਣਾ ਘਰ ਬੁੱਕ ਕਰਵਾ ਲਿਆ ਥਾ, ਕੌਨ ਸੀ ਐਸੀ ਐਪਸ ਸੀ, ਕੌਨ ਸੀ ਐਸੀ ਰਿਸੋਰਸਿਸ ਜੋ ਆਪਨੇ ਯੂਜ਼ ਕੀਏ। ਅਸੀਂ ਐਪਸ ਤੋਂ ਕਾਫੀ ਸਰਚ ਕੀਤੀ ਸੀ ਅਤੇ ਪਰ ਹਾਊਸ ਸੀ ਜਿਹੜੇ ਬਹੁਤ ਹੀ ਐਕਸਪੈਂਸਿਵ ਸੀਗੇ, 11 ਡੇ ਸੀ ਅਤੇ 1000 ਤੋਂ ਉੱਪਰ ਲੈਂਦੇ ਸੀਗੇ ਉਹ ਕਿਰਾਇਆ। ਬੁਕਿੰਗ ਕਰਨਾ ਚਾਹਤੇ ਥੇ ਕਿਸੀ ਵੀ ਘਰ ਮੇ, ਉਸ ਚੀਜ਼ ਕੇ ਬਾਰੇ ਬਤਾ ਰਹੇ। ਅਸੀਂ ਤਾਂ ਕਿਸੇ ਵੀ ਐਪ ਤੋਂ ਬੁੱਕ ਨਹੀਂ ਕਰਾਇਆ ਸੀ, ਵੈਸੇ ਐਪਸ ਕਾਫੀ ਨੇ, ਇੱਕ ਜੀਜੀ ਆ, ਏਅਰਬੀਐਨਬੀ ਆ, ਤੁਸੀਂ ਉੱਥੋਂ ਬੁੱਕ ਕਰਾ ਸਕਦੇ ਜਾਂ ਫੇਸਬੁੱਕ ਮਾਰਕੀਟ ਪਲੇਸ ਆ, ਉੱਥੋਂ ਤੁਹਾਨੂੰ ਚੀਪ ਰੇਟ 'ਤੇ ਵੀ ਮਿਲ ਜਾਣਗੇ ਘਰ। ਬਟ ਅਸੀਂ ਸਾਨੂੰ ਕੋਈ ਸੂਟ ਨਹੀਂ ਕੀਤਾ, ਅਤੇ ਫਿਰ ਮੇਰੇ ਪਾਪਾ ਦੇ ਫਰੈਂਡ ਆ ਉਹਨਾਂ ਦੇ ਲੜਕੇ ਸੀਗੇ ਇੱਥੇ, ਅਤੇ ਉਹਨਾਂ ਦੇ ਘਰ 'ਚ ਅਸੀਂ ਉਹਨਾਂ ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਕਿ ਸਾਡੇ ਕੋਲ ਇੱਕ ਰੂਮ ਖਾਲੀ ਹੈਗਾ ਹੈ ਅਤੇ ਤੁਸੀਂ ਆ ਸਕਦੇ ਜੀ ਸਾਡੇ ਕੋਲ। ਸੋ ਇਟਸ ਹਾਈਲੀ ਰੈਕਮੈਂਡਡ ਕਿ ਅਗਰ ਆਪਕਾ ਕੋਈ ਰਿਲੇਸ਼ਨ ਆਪਕੋ ਮਿਲ ਸਕਤਾ ਹੈ ਜੋ ਆਪਕੋ ਘਰ ਮੇ ਰੱਖਨੇ ਕੇ ਲੀਏ ਤਿਆਰ ਹੈ ਤੋ ਬਹੁਤ ਅੱਛਾ ਹੈ, ਲੇਕਿਨ ਅਗਰ ਨਹੀਂ ਕੋਸ਼ਿਸ਼ ਕੀਜੀਏ ਇਨ ਐਪਸ ਪੇ, ਜੈਸੇ ਅਨੁਸ਼ ਨੇ ਬਤਾਇਆ ਕਿ ਆਪ ਮਾਰਕੀਟ ਪਲੇਸ ਪੇ ਜਾ ਸਕਤੇ ਹੈ ਕਿ ਜੀਜੀ ਪੇ ਜਾ ਸਕਤੇ ਹੈ, ਆਪ ਔਨਲਾਈਨ ਸਰਚ ਕਰ ਸਕਤੇ ਹੈ, ਵਹਾਂ ਫਸਟ ਐਂਡ ਲਾਸਟ ਤੋ ਦੇਣਾ ਪੜੇਗਾ, ਲੇਕਿਨ ਇਨ ਹਾਲਾਤੋ ਮੇ ਇਟਸ ਬੈਟਰ ਕਿ ਆਪਕੇ ਪਾਸ ਜਗ੍ਹਾ ਪਹਿਲੇ ਬੁੱਕ ਹੋ, ਰਦਰ ਦੈਨ ਕਿ ਆਪਕੀ ਨੈਗੇਟਿਵ ਰਿਪੋਰਟ ਆ ਜਾਏ, ਹੋਟਲ ਸੇ ਆਪ ਬਾਹਰ ਨਿਕਲਨੇ ਵਾਲੇ ਹੋ ਔਰ ਆਪਕੇ ਪਾਸ ਕੁਛ ਨਾ ਹੋ। ਸੋ ਇਨ ਚੀਜ਼ੋ ਕਾ ਬਹੁਤ ਧਿਆਨ ਰੱਖੀਏ, ਐਸੀ ਕੁਛ ਚੀਜ਼ੇ ਜੋ ਬਹੁਤ ਇੰਪੋਰਟੈਂਟ ਹੋ ਜੋ ਆਪ ਵਿਊਅਰਸ ਕੋ ਬਤਾਨਾ ਚਾਹਤੇ ਹੋ ਜਿਨ੍ਹਾਂ ਨੇ ਆਪਕੀ ਬਹੁਤ ਹੈਲਪ ਕੀ ਹੋ। ਪਹਿਲਾਂ ਤਾਂ ਕਿਤੇ ਖਲੋਵੋ ਨਾ, ਜਿੱਥੇ ਲਾਈਨ ਜਾਣ ਡੀ ਆ ਤੁਸੀਂ ਤੁਰੇ ਜਾਓ, ਕਿਉਂਕਿ ਲਾਈਨਸ ਬਹੁਤ ਲੰਬੀਆਂ ਬਣ ਜਾਂਦੀਆਂ। ਦੂਜਾ, ਉੱਥੇ ਕੁਆਰੰਟੀਨ ਟੈਸਟ ਵੀ ਕਰਦੇ ਆ, ਅਤੇ ਉੱਥੇ ਵੀ ਕਿਸੇ ਤੋਂ ਕੰਟੈਕਟ ਨਾ ਹੀ ਬਣਾਓ, ਅਤੇ ਜਦੋਂ ਸਾਡਾ ਕੁਆਰੰਟੀਨ ਟੈਸਟ ਹੋ ਗਿਆ ਸੀ ਉਹਨਾਂ ਨੇ ਆਪਾਂ ਨੂੰ ਕਿੱਟ ਦਿੱਤੀ, ਇੱਕ ਉਹ ਸਾਡੇ ਕੋਲ ਅਸੀਂ 10th day 'ਤੇ ਕੀਤਾ ਸੀਗਾ ਉਹਦਾ ਕੋਵਿਡ ਟੈਸਟ, ਅਤੇ ਉਹਦੀ 3 ਦਿਨ ਬਾਅਦ ਰਿਪੋਰਟ ਆਈ, ਅਤੇ ਵਿੱਚ ਸਾਨੂੰ ਜਦੋਂ ਆਪਾਂ ਬੈਠੇ ਹੁੰਦੇ ਹਾਂ ਆਪਣੇ ਰੂਮਸ ਵਿੱਚ ਕੁਆਰੰਟੀਨ ਲਈ, ਉਦੋਂ ਕਾਲ ਵੀ ਆਉਂਦੀ ਆ ਇੱਕ ਸਵਿੱਚ ਹੈਲਥ ਵਾਲਿਆਂ ਤੋਂ ਸਾਡੇ ਸਾਰੇ ਸਿਮਟਮਸ ਪੁੱਛਣ ਲਈ, ਅਤੇ ਇਹ ਕਹਿਣ ਲਈ ਵੀ ਤੁਹਾਨੂੰ ਉਹ ਟੈਸਟ ਕਰਨਾ ਹੀ ਪੈਣਾ ਆ 10th day ਵਾਲਾ, ਨਹੀਂ ਤਾਂ ਤੁਹਾਨੂੰ $3,000 ਫਾਈਨ ਪਊਗਾ ਜੇ ਤੁਸੀਂ ਨਹੀਂ ਕਰਦੇ। ਅਤੇ ਸਭ ਤੋਂ ਵੱਡੀ ਗੱਲ ਇੱਕ, ਜੇ ਤੁਸੀਂ ਆਪਣਾ ਏਅਰਪੋਰਟ 'ਤੇ ਟਾਈਮ ਬਚਾਉਣਾ ਚਾਹੁੰਦੇ ਜੇ ਕੋਵਿਡ ਟੈਸਟ ਦੇ ਦੌਰਾਨ, ਅਤੇ ਉਸ ਦੇ ਲਈ ਤੁਹਾਨੂੰ ਸਵਿੱਚ ਹੈਲਥ ਤੋਂ ਤੁਸੀਂ ਇੰਡੀਆ ਤੋਂ ਹੀ ਆਪਣਾ ਇੱਕ ਅਕਾਊਂਟ ਰਜਿਸਟਰ ਕਰਕੇ ਆਓ, ਅਤੇ ਫਿਰ ਤੁਹਾਨੂੰ ਏਅਰਪੋਰਟ 'ਤੇ ਟਾਈਮ 'ਤੇ ਖਲੋ ਕੇ ਰਜਿਸਟਰ ਨਹੀਂ ਕਰਨਾ ਪਊਗਾ, ਲਾਈਨ 'ਚ ਨਹੀਂ ਖਲਾਉਣਾ ਪਊਗਾ, ਸਿੱਧਾ ਚੱਲ ਜਾਈਦਾ ਆ ਫਿਰ ਟੈਸਟ ਕਰਵਾਉਣ। ਅਤੇ ਇੱਕ ਤੁਹਾਨੂੰ ਮੈਂ ਗੱਲ ਦੱਸੂਗਾ ਵੀ ਹੋਟਲ ਦਾ ਖਾਣਾ ਖਾਣ ਲਈ ਤਿਆਰ ਰਹੋ, ਅਸੀਂ ਕਰਾਊਨ ਪਲਾਜ਼ਾ ਹੋਟਲ ਵਿੱਚ ਰਹੇ ਹਾਂ, ਖਾਣਾ ਹੈਗਾ ਤਾਂ ਹੈਲਦੀ ਹੀ ਪਰ ਟੇਸਟ ਬਹੁਤ ਜ਼ਿਆਦਾ ਡਿਫਰੈਂਟ ਸੀਗਾ ਇੰਡੀਆ ਤੋਂ, ਕੋਈ ਮਸਾਲਾ ਨਹੀਂ ਪਾਉਂਦੇ ਕੁਛ ਨਹੀਂ, ਐਂ ਸਿੰਪਲ ਜਿਹਾ ਫੂਡ ਸੀਗਾ, ਮਸਾਂ ਹੀ ਖਾਈਦਾ ਸੀ, ਖਾਣ ਨੂੰ ਕਾਫੀ ਮਿਲ ਜਾਂਦਾ ਆ ਪਰ ਖਾਧਾ ਨਹੀਂ ਜਾਂਦਾ। ਜੇ ਤੁਸੀਂ ਮਸਾਲੇਦਾਰ ਚੀਜ਼ਾਂ ਖਾਣੀਆਂ ਚਾਹੁੰਦੇ ਜੇ ਤਾਂ ਬੀ ਸ਼ੋਰ ਕਿ ਤੁਹਾਡੇ ਕੋਲ ਫੋਰੈਕਸ ਕਾਰਡ ਹੋਵੇ ਜਾਂ ਕ੍ਰੈਡਿਟ ਕਾਰਡ ਹੋਵੇ ਤਾਂ ਕਿ ਤੁਸੀਂ ਔਨਲਾਈਨ ਆਰਡਰ ਕਰ ਸਕੋ। ਸੋ ਆਪ ਆਪਣੇ ਬਾਰੇ ਵੀ ਬਤਾਨਾ ਚਾਹੇਂਗੇ ਕਿ ਜਬ ਆਪ ਹੋਟਲ ਕਾ ਖਾਣਾ ਨਹੀਂ ਪਸੰਦ ਕਰ ਪਾ ਰਹੇ ਥੇ ਤੋ ਕਿਆ ਬਾਹਰ ਜਾ ਸਕਤੇ ਥੇ ਹੋਟਲ ਪੇ, ਕਿਆ ਆਪਕੋ ਕੋਈ ਟਰੈਕ ਕਰਤਾ ਥਾ, ਯੇ ਸਾਰੀ ਚੀਜ਼ੋਂ ਕੀ ਡਿਟੇਲ ਕਿਆ ਹੈ। ਸਾਡੇ ਰੂਮ ਦੇ ਬਾਹਰ ਵੀ ਸਿਕਿਉਰਿਟੀ ਹੁੰਦੀ ਸੀ
ਤੇ ਉਹ ਸਾਨੂੰ ਬਾਹਰ ਨਹੀਂ ਸੀ ਜਾਣ ਦਿੰਦੇ ਪਰ ਹੋਟਲ ਵਿੱਚ ਅਲਾਅ ਹੁੰਦਾ ਆ ਵੀ ਤੁਸੀਂ ਬਾਹਰੋਂ ਮੰਗਵਾ ਸਕਦੇ ਜੇ ਜਿਵੇਂ ਅਸੀਂ ਟਿਮ ਹੋਟਲ ਤੋਂ ਕੀਤਾ ਸੀਗਾ ਆਰਡਰ ਅਤੇ ਹੋਰ ਅਸੀਂ ਬਰਗਰ ਕਿੰਗ ਤੋਂ ਕੀਤਾ ਸੀ ਤਾਂ ਜਬ ਆਪਨੇ ਇਨ ਐਪ 'ਚ ਆਰਡਰ ਕੀਤਾ ਤਾਂ ਉਹ ਫੋਰੈਕਸ ਕਾਰਡ ਐਕਸੈਪਟ ਕਰਤੀ ਸੀ ਹਾਂ ਫੋਰੈਕਸ ਕਾਰਡ ਐਕਸੈਪਟ ਕਰਦੇ ਆ ਉਹ ਪਰ ਓ ਟੀ ਪੀ ਜਿਹੜਾ ਹੈ ਉਹ ਇੰਡੀਆ ਜਾਂਦਾ ਸੀਗਾ ਕਿਉਂਕਿ ਮੈਂ ਨੰਬਰ ਨਹੀਂ ਚੇਂਜ ਕਰਾਇਆ ਸੀ ਜਿਹੜਾ ਨੰਬਰ ਸੀ ਮੇਰੇ ਕੋਲ ਉਹ ਇੰਡੀਆ ਸੀ ਮੇਰੇ ਤੋਂ ਦੋ ਨੰਬਰ ਸੀਗੇ ਇੱਕ ਮੈਂ ਕੈਨੇਡਾ ਲੈ ਆਇਆ ਅਤੇ ਇੱਕ ਮੈਂ ਇੰਡੀਆ ਛੱਡ ਆਇਆ ਅਤੇ ਓ ਟੀ ਪੀ ਜਿਹੜੀ ਸੀ ਉਹ ਇੰਡੀਆ ਵਾਲੇ ਨੰਬਰ 'ਤੇ ਆਉਂਦੀ ਸੀ ਜਿਹੜਾ ਮੈਂ ਇੰਡੀਆ ਛੱਡ ਕੇ ਆਇਆ ਸੀਗਾ ਅਤੇ ਉਹ ਉਸ ਕਰਕੇ ਮੈਨੂੰ ਕਾਫੀ ਦਿੱਕਤ ਆਈ ਕਿ ਮੈਨੂੰ ਘਰਦਿਆਂ ਨੂੰ ਫੋਨ ਕਰਕੇ ਉਠਾਉਣਾ ਪੈਂਦਾ ਸੀਗਾ ਕਿ ਤੁਸੀਂ ਮੈਨੂੰ ਓ ਟੀ ਪੀ ਦਿਉ ਅਤੇ ਮੈਂ ਇੱਦਾਂ ਔਡਰ ਕਰਨਾ ਹੈ ਫੂਡ ਅਤੇ ਮੇਰੀ ਤਾਂ ਸਲਾਹ ਇਹੋ ਹੋਊਗੀ ਕਿ ਤੁਸੀਂ ਉਹ ਵਾਲਾ ਨੰਬਰ ਲੈ ਕੇ ਆਓ ਜਿੱਥੇ ਤੁਹਾਨੂੰ ਓ ਟੀ ਪੀ ਜਾਂਦੀ ਹੈ ਅਤੇ ਉਹਦੇ ਵਿੱਚ ਇੰਟਰਨੈਸ਼ਨਲ ਪੈਕ ਪਵਾ ਲਓ ਜੀਓ ਦਾ ਪੈਕ ਮੋਸਟਲੀ 1100 'ਚ ਪੈ ਜਾਂਦਾ ਹੈ ਤਾਂ ਬਹੁਤ ਹੀ ਇੰਪੋਰਟੈਂਟ ਪੁਆਇੰਟ ਹੈ ਆਪਣੇ ਨੰਬਰ 'ਤੇ ਡਾਲੇ ਔਰ ਆਪਣਾ ਨੰਬਰ 'ਤੇ ਇੰਟਰਨੈਸ਼ਨਲ ਪੈਕ ਡਲਵਾ ਲੇ ਤਾਂ ਕਿ ਉਹ ਯਹਾਂ ਆ ਕਰ ਵੀ ਚੱਲ ਸਕੇ ਕਿਉਂਕਿ ਆਉਣ ਵਾਲੇ ਜੋ 3 to 11 ਦਿਨ ਹੋਣਗੇ ਅਗਰ ਆਪਕਾ ਭਗਵਾਨ ਨਾ ਕਰੇ ਕਿ ਆਪਕਾ ਕੋਵਿਡ ਰਿਪੋਰਟ ਪੋਜ਼ਿਟਿਵ ਆ ਜਾਏ ਤਾਂ ਆਪਕੋ ਅਗਰ 14 ਦਿਨ ਵੀ ਹੋਟਲ ਮੇ ਗੁਜ਼ਾਰਨੇ ਪੜੇ ਤਾਂ ਆਪਕੇ ਪਾਸ ਖਾਣੇ ਪੀਣੇ ਕੀ ਕੋਈ ਦਿੱਕਤ ਨਾ ਆਏ ਬਾਹਰ ਸੇ ਆਰਡਰ ਕਰਨੇ ਕੀ ਦਿੱਕਤ ਨਾ ਆਏ तो अनुष और कुलबीर क्या आप होटल से बाहर वॉक करने के लिए थोड़ा जा सकते थे चेंज होने के लिए जो साड़ी रिपोर्ट आ गई ना पॉजिटिव नैगेटिव करोना की उस तो बाद असी होटल दे फ्रंट डेस्क नूं कॉल की भी हुण साड़ी रिपोर्ट आ गई आ ते असी ब्रेक लई बाहर जा सकते हैं फिर उन्होंने पार्किंग एरिया दे विच सानूं 15 मिनट लई सिक्योरिटी ने वॉक करन दित्ता सीगा भी तुसीं 15-20 मिनट लई वॉक करके फिर वापस आ जाओ सो 15-20 मिनट के लिए आपको वॉक करने देते हैं तो क्या आपको ट्रैक करते हैं वो क्या आपको आपके पीछे सिक्योरिटी गार्ड लगाते हैं कि इंसान कहीं दूर ना चले जाए जी वो सिक्योरिटी देंदे आ हानू कि सिक्योरिटी गार्ड एक नाल आंदा है हाडे ते वो पूरा ध्यान रखता है कि इधर उधर ना जाए पूरा लागे नहीं दूर खलो के देखता है ते अपना हानू क्राउन प्लाजा का पता है बाकी होटल तो हानू नहीं पता कुछ होटल नहीं भी निकलन देंदे हुण हाडा जिहड़ा फ्रेंड सी जिहड़ा तीसरा हाडे नाल आया सीगा ਉਹ ਹੁਣ ਕਮਰੇ 'ਚ ਬੰਦ ਆ ਉਹਨੂੰ ਰੂਮ ਦੀ ਚਾਬੀ ਨਹੀਂ ਦਿੱਤੀ ਕਿ ਜੇ ਤੂੰ ਇੱਕ ਵਾਰ ਵੀ ਬਾਹਰ ਆ ਗਿਆ ਤਾਂ ਅੰਦਰ ਨਹੀਂ ਜਾ ਪਾਏਗਾ ਰੂਮ ਲੌਕ ਹੋ ਜਾਣਾ ਸੋ ਬਹੁਤ ਹੀ ਇੱਕ ਔਰ ਇੰਪੋਰਟੈਂਟ ਪੁਆਇੰਟ ਹੈ ਕਿ ਹੋਟਲ ਟੂ ਹੋਟਲ ਵੇਰੀ ਕਰਤਾ ਹੈ ਲੇਕਿਨ ਅਗਰ ਆਪ ਪੁੱਛ ਪਾਏ ਆਪਣੇ ਫਰੰਟ ਡੈਸਕ ਸੇ ਕਿ ਕਿਆ ਆਪਕੋ ਬਾਹਰ ਜਾਣੇ ਦੇਂਗੇ ਤਾਂ ਬਹੁਤ ਹੀ ਅੱਛਾ ਹੋਗਾ ਕਿਉਂਕਿ 14 ਦਿਨ ਜਾਂ 3 ਦਿਨ ਵੀ ਇੱਕ ਹੋਟਲ ਮੇ ਅਕੇਲੇ ਰਹਿਣਾ ਇਹ ਦੋਨੋਂ ਲੋਕ ਤੋਂ ਇੱਕ ਦੂਸਰੇ ਕੋ ਜਾਣਤੇ ਥੇ ਅਗਰ ਆਪ ਕਿਸੀ ਕੋ ਨਹੀਂ ਜਾਣਤੇ ਤਾਂ ਬਹੁਤ ਮੁਸ਼ਕਿਲ ਹੋ ਜਾਤਾ ਹੈ ਮੈਂਟਲੀ ਵੀ ਆਪ ਕਾਫੀ ਡਿਪਰੈਸ ਹੋ ਸਕਤੇ ਹੋ सो कुलबीर और अनुष जब आप यहाँ लैंड हो चुके थे तब कैसे आपने कॉन्टैक्ट किया अपने जो भी आपके दोस्त थे जो भी आपके रिलेटिव थे उनको अपडेट देने के लिए जो कैनेडा में रह रहे हैं उस चीज़ का क्या सोल्यूशन है कैसे आप आपके पास सिम तो होगी नहीं तो कैसे आप कॉन्टैक्ट कर सकते हैं व्यूअर्स को बताइए सब तो पहला तो तुम एयरपोर्ट से उतरद सार ही एयरपोर्ट के वाईफाई ना कनैक्ट करो अपना फोन तो तुम इंडिया तो ही एक ऐप आती है टैक्सट नाओ ऐप ਉਹ ਭਰ ਕੇ ਉਹਦੇ ਵਿੱਚ 613 ਕੋਡ ਪਾ ਕੇ ਕੈਨੇਡਾ ਦਾ ਕੋਡ ਆ ਏਰੀਆ ਕੋਡ ਅਤੇ ਤੁਹਾਨੂੰ ਇੱਕ ਕੈਨੇਡੀਅਨ ਫ੍ਰੀ ਕੈਨੇਡੀਅਨ ਨੰਬਰ ਮਿਲ ਜਾਣਾ ਹੈ ਜਦੋਂ ਵੀ ਤੁਹਾਡਾ ਫੋਨ ਵਾਈਫਾਈ 'ਤੇ ਹੋਊਗਾ ਤੁਸੀਂ ਕਿਸੇ ਵੀ ਕੈਨੇਡੀਅਨ ਨੰਬਰ 'ਤੇ ਕਾਲ ਕਰ ਸਕਦੇ ਜੇ ਫ੍ਰੀ ਦੇ ਵਿੱਚ ਅਤੇ ਸੈਕਿੰਡ ਗੱਲ ਇਹ ਆ ਕਿ ਜਿਹਨੂੰ ਵੀ ਤੁਸੀਂ ਕਾਲ ਕਰਨੀ ਆ ਉਹਦੇ ਫੋਨ 'ਤੇ ਇੰਟਰਨੈਟ ਔਨ ਹੋਣ ਦੀ ਵੀ ਕੋਈ ਜ਼ਰੂਰਤ ਨਹੀਂ ਆ ਉਹਨੂੰ ਡਾਇਰੈਕਟ ਕਾਲ ਲੱਗ ਜਾਣੀ ਆ क्योंकि आप घर से बाहर तो निकल नहीं सकते थे तो कैसे आपने ग्रॉसरी ऑर्डर की कौन सी ऐप्स यूज़ की या फिर आपने कौन सा सोल्यूशन यूज़ किया मैं तो कहना है तुम अपने किसी रिलेटिव तो ही ग्रॉसरी मंगाओ क्योंकि जिम्मे वॉलमार्ट है तो इंस्टाकार्ट है ये भी बहुत वधिया ने बट ये डिलीवरी चार्जिस काफ़ी ने इन्हें जिदा अं $35 to $40 का ऑर्डर किया कुछ तो वह $15 डिलीवरी लैन डे ही फिर मैं अपने भूआ के मुंडे कहा भी इदा ये चक्कर है तो फिर मैंने वो ग्रॉसरी दे गया ही मेरे डोर स्टैप पर छड़ गया अगर तो आपको कोई जानता है तो आप कोशिश कीजिए उन्हें कहिए और उन्हें कहिए कि ग्रॉसरी डोर स्टेप पर छोड़ जाएं लेकिन अगर आपको कोई नहीं जानता तो जैसे कुलबीर ने बताया आप यूज़ कीजिए ऐप्स इंस्टाकार्ट यूज़ कीजिए वॉलमार्ट की ऐप यूज़ कीजिए अलग अलग ग्रॉसरी स्टोर्स की खुद की ऐप्स हैं उनसे ग्रॉसरी मंगाइए तो अनुष और कुलबीर आपका बहुत बहुत थैंक यू आई होप यू हैव द बेस्ट कैनेडियन स्टूडेंट जर्नी एनीबडी हैज़ एवर हैड और आपको बहुत बहुत शुभकामनाएँ थैंक यू एंड मिलेंगे आपको दोस्तों अगली वीडियो में